ਦੇਖਦੇ ਆ ਕੈਪਟਨ ਅਮਰਿੰਦਰ ਸਿੰਘ ਛੋਟੇ ਛੋਟੇ ਬੱਚਿਆਂ ਨਾਲ ਖੇਡ ਰਹੇ ਆ। ਵਾਓ ਕੀ ਬਾਤ ਆ। ਜਿਹੜੇ ਦੇਸ਼ ਦੇ ਮੁੱਖ ਮੰਤਰੀ ਇਦਾਂ ਦੇ ਹੋਣ ਉਹ ਦੇਸ਼ ਦੀ ਤਰੱਕੀ ਹੋਣੀ ਤਾਂ ਸੁਭਾਵਿਕ ਹੀ ਆ। ਕੈਂਸਰ ਦੇ ਮਰੀਜ਼ਾਂ ਦੇ ਨਾਲ ਘਰ ਖਾਲੀ ਹੋਏ ਪਏ ਆ, ਪਾਣੀ ਜ਼ਹਿਰੀਲੇ ਹੋਏ ਪਏ ਆ, ਤੇ ਕੈਪਟਨ ਅਮਰਿੰਦਰ ਸਿੰਘ ਇਹ ਨਿਆਣਿਆਂ ਨਾਲ ਖੇਡ ਰਿਹਾ। ਪੰਜਾਬੀ ਸਿੰਗਰ ਸੈਮੀ ਧਾਲੀਵਾਲ ਹਰ ਵਾਰ ਸੋਸ਼ਲ ਮੀਡੀਆ ਤੇ ਆਪਣੇ ਵਿਚਾਰ ਸਾਂਝੇ ਕਰਦੀ ਨਜ਼ਰ ਆਉਂਦੀ ਹੈ। ਹਾਲ ਹੀ ਦੇ ਵਿੱਚ ਸੈਮੀ ਧਾਲੀਵਾਲ ਨੇ ਸੀਐਮ ਕੈਪਟਨ ਅਮਰਿੰਦਰ ਸਿੰਘ ਨੂੰ ਖਰੀਆਂ ਸੁਣਾਈਆਂ ਨੇ ਤੇ ਨਾਲ ਦੀ ਨਾਲ ਟਿਕਟੌਕ ਸਟਾਰ ਨੂਰ ਦੀ ਵੀ ਗੱਲ ਕੀਤੀ ਹੈ। ਸੈਮੀ ਧਾਲੀਵਾਲ ਵੀਡੀਓ ਅਪਲੋਡ ਕਰਕੇ ਲਿਖਦੀ ਹੈ, ਕੈਪਟਨ ਅਮਰਿੰਦਰ ਸਿੰਘ ਜੀ ਸਾਨੂੰ ਵੀ ਫੋਨ ਕਰ ਲਓ, ਅਸੀਂ ਵੀ ਨੰਬਰ ਦੇ ਦਿੰਦੇ ਹਾਂ। ਹਰ ਸਮੇਂ ਨੂਰ ਨੂੰ ਫੋਨ ਕਰਦੇ ਰਹਿੰਦੇ ਹੋ। ਜਿਵੇਂ ਕਿ ਤੁਸੀਂ ਜਾਣਦੇ ਹੋ, ਕੈਪਟਨ ਅਮਰਿੰਦਰ ਸਿੰਘ ਨੂਰ ਨਾਲ ਫੋਨ 'ਤੇ ਕਦੀ ਵੀਡੀਓ ਕਾਲ 'ਤੇ ਗੱਲ ਕਰਦੇ ਨਜ਼ਰ ਆਉਂਦੇ ਨੇ। ਸੈਮੀ ਧਾਲੀਵਾਲ ਦਾ ਕੀ ਕਹਿਣਾ ਹੈ, ਆਓ ਦੇਖਦੇ ਹਾਂ ਪੂਰੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੈਮੀ ਧਾਲੀਵਾਲ ਸਰੀ ਤੋਂ, ਅਤੇ ਗੱਲ ਅੱਜ ਆਪਾਂ ਕਰਦੇ ਕੈਪਟਨ ਅਮਰਿੰਦਰ ਸਿੰਘ ਜੀ ਦੀ। ਮੈਂ ਥੋੜ੍ਹਾ ਚਿਰ ਪਹਿਲਾਂ ਇੱਕ ਵੀਡੀਓ ਦੇਖੀ ਹੈ ਜਿਹਦੇ 'ਚ ਕੈਪਟਨ ਅਮਰਿੰਦਰ ਸਿੰਘ ਇੱਕ ਛੋਟੀ ਜਿਹੀ ਬੱਚੀ ਟਿਕਟੌਕ ਸਟਾਰ ਜਿਹਨੂੰ ਕਹਿੰਦੇ ਨੂਰ, ਉਹਦਾ ਹਾਲ ਚਾਲ ਪੁੱਛ ਰਹੇ ਆ ਅਤੇ ਉਹਨੂੰ ਕਹਿ ਰਹੇ ਆ ਕਿ ਮੈਂ ਤੈਨੂੰ ਰੱਖੜੀ ਦੀਆਂ ਰੱਖੜੀ ਦਾ ਗਿਫਟ ਦਿੱਤਾ ਆ, ਭੇਜਿਆ ਆ, ਅਤੇ ਤੈਨੂੰ ਨਾਲ ਉਹਨੂੰ ਵਧਾਈਆਂ ਦੇ ਰਹੇ ਆ। ਵਾਹ ਕਿਆ ਬਾਤ ਆ। ਇੱਕ ਪਾਸੇ ਪੰਜਾਬ ਦੇ ਜਵਾਨ ਫੌਜੀ ਵੀਰ ਬਾਰਡਰਾਂ ਦੇ ਉੱਤੇ ਸ਼ਹੀਦ ਹੋ ਰਹੇ ਆ, ਦੂਜੇ ਪਾਸੇ ਕਿਸਾਨ ਕਰਜ਼ੇ ਦੀ ਦਲਦਲ ਦੇ ਹੇਠਾਂ ਆ ਕੇ ਖੁਦਕੁਸ਼ੀਆਂ ਕਰ ਰਹੇ ਆ, ਉਹਨਾਂ ਤੋਂ ਕਰਜ਼ਾ ਨਹੀਂ ਮੋੜਿਆ ਜਾ ਰਿਹਾ ਅਤੇ ਫਾਹੇ ਲੈ ਕੇ ਮਰ ਰਹੇ ਆ। ਲੋਕਾਂ ਦੇ ਘਰਾਂ ਦੀਆਂ ਕਿਸ਼ਤਾਂ ਟੁੱਟ ਗਈਆਂ। ਕਰੋਨਾ ਪੋਜ਼ਿਟਿਵ ਮਰੀਜ਼ਾਂ ਦੇ ਨਾਲ ਹੌਸਪੀਟਲ ਭਰੇ ਪਏ ਆ, ਕੋਈ ਸਾਰ ਨਹੀਂ ਲੈਂਦਾ। ਅਤੇ ਇੱਕ ਤੇ ਆ ਕੈਪਟਨ ਅਮਰਿੰਦਰ ਸਿੰਘ ਛੋਟੇ ਛੋਟੇ ਬੱਚਿਆਂ ਨਾਲ ਖੇਡ ਰਹੇ ਆ। ਵਾਓ ਕਿਆ ਬਾਤ ਆ। ਜਿਹੜੇ ਦੇਸ਼ ਦੇ ਮੁੱਖ ਮੰਤਰੀ ਇੱਦਾਂ ਦੇ ਹੋਣ ਉਹ ਦੇਸ਼ ਦੀ ਤਰੱਕੀ ਹੋਣੀ ਤਾਂ ਸੁਭਾਵਿਕ ਹੀ ਆ। ਉਹ ਤਾਂ ਦੇਸ਼ ਆਪੇ ਤਰੱਕੀ ਦੀਆਂ ਲੀਹਾਂ 'ਤੇ ਆ। ਮਾਲਵੇ ਦੇ ਵਿੱਚ ਘਰ ਘਰ ਦੇ ਵਿੱਚ ਕੈਂਸਰ ਦੇ ਮਰੀਜ਼ਾਂ ਦੇ ਨਾਲ ਘਰ ਖਾਲੀ ਹੋਏ ਪਏ ਆ, ਪਾਣੀ ਜ਼ਹਿਰੀਲੇ ਹੋਏ ਪਏ ਆ, ਅਤੇ ਕੈਪਟਨ ਅਮਰਿੰਦਰ ਸਿੰਘ ਇਹ ਨਿਆਣਿਆਂ ਨਾਲ ਖੇਡ ਰਿਹਾ। ਉਹ ਵੀ ਟਿਕਟੌਕ ਸਟਾਰ ਨੂਰ, ਕਹਿੰਦੇ ਉਹਦੇ ਡੈਡੀ ਨੂੰ ਕਹਿੰਦੇ ਪੁਲਿਸ ਦੇ ਵਿੱਚ ਨੌਕਰੀ ਦੇਤੀ। ਵਾਓ ਕਿਆ ਬਾਤ ਆ। ਕੋਈ ਡਿਗਰੀ ਨਹੀਂ, ਕੋਈ ਪੜ੍ਹਾਈ ਲਿਖਾਈ ਨਹੀਂ। ਤੁਸੀਂ, ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਸਲਾਹ ਦਿੰਦੀ ਹਾਂ ਕਿ ਆਪਣੇ ਨਿੱਕੇ ਨਿੱਕੇ ਨਿਆਣਿਆਂ ਨੂੰ ਟਿਕਟੌਕ ਦੇ ਉੱਤੇ ਨਾ ਵੀਡੀਓ ਬਣਾਉਣ ਲਾ ਦਿਓ। ਹੁਣ ਤਾਂ ਚਲੋ ਟਿਕਟੌਕ ਵੀ ਬੰਦ ਹੋ ਗਈ, ਕੋਈ ਹੋਰ ਐਪ ਹੋਊਗਾ, ਕੋਈ ਹੋਰ ਤਰ੍ਹਾਂ ਦਾ ਹੋਊਗਾ, ਕੋਈ ਨਾ ਕੋਈ ਐਪ ਆਪਣੇ ਲਾਂਚ ਹੁੰਦੇ ਹੀ ਰਹਿੰਦੇ ਆ ਕਿਸੇ ਹੋਰ ਐਪ ਦੇ ਉੱਤੇ, ਤਾਂ ਜੋ ਤੁਹਾਨੂੰ ਵੀ 5 ਲੱਖ ਮਿਲ ਜੇ, ਤੁਹਾਡੇ ਵੀ ਘਰਦਿਆਂ ਨੂੰ ਨੌਕਰੀਆਂ ਮਿਲ ਜਾਣ, ਅਤੇ ਕੈਪਟਨ ਸਾਹਿਬ ਆਪ ਹਾਲ ਚਾਲ ਪੁੱਛਿਆ ਕਰਨ। ਕਿਆ ਬਾਤ ਆ ਕੈਪਟਨ ਸਾਹਿਬ, ਨਹੀਂ ਰੀਸਾਂ ਤੁਹਾਡੀਆਂ। क्या है परेशान, क्या आपकी समस्या का हल नहीं हो पा रहा, तो निराश ना हो। 17 बार गोल्ड मेडलिस्ट मियार रफीक मोहम्मद, जिनके पास है आपकी हर समस्या का हल, चाहे वो बिजनेस से रिलेटेड हो, या फिर हो करियर से रिलेटेड, या फिर हो लव रिलेशनशिप, आपकी समस्या का हल होगा 31 घंटों में। फिर देर किस बात की, स्क्रीन पे दिए गए नंबर के ऊपर कॉल करो और अपनी समस्या का हल जल्द से जल्द पाए। देश दुनिया की हर वड्डी खबर के लिए हुणे डाउनलोड करो नंबर 1 न्यूज़ ऐप दैनिक सवेरा टाइम्स।